अखंड जो दिसै तिन जम जागाती लुटै। निर्वाण कीर्तन गावो करते का निमख सिमरत चित छूटै। अनेका कर्म धर्म पाखंड संसार दे विच व्यापक ने और बड़े वड्डे पद्धर ते लोग इन्हां कर्मा कांडां दे विच वहमां भरमां दे विच फसे हुए। इन्हां दे विच एक वड्डा भरम अज समाज दे अंदर जो फैलिया होया है वह है वर्त दा। और जेकर असीं वर्त दी गल करिए ते जो करवा चौथ दा वर्त है सनातन धर्म दे अंदर असीं इस गल नूं समझ सकदे हां कि उन्हां दे धर्म दे विच वर्त रख्या जांदा है। पर अज सिख धर्म दे अंदर बड़े वड्डे पद्धर ते सिख बीबियां जिहड़ियां ने इस करवा चौथ दे वर्त नूं रख रहियां ने। संगत जी अकाल चैनल दे अज दे इस प्रोग्राम ज्ञान दी सांझ दे विच असीं गल करांगे वर्त बारे। सिख धर्म दे विच गुरु साहब ने सानू की सिद्धांत बख्शिश किए ने, की उपदेश दिते ने, सिख धर्म का ते वर्त का कोई आपसी संबंध है? वर्त रखण दे नाल जां ना रखण दे नाल परमात्मा दी कीड़ी खुशी प्राप्त होंदी है? इन्हां सारियां गल्लां नूं असीं ध्यान दे विच रखदिआं होइआं विचार करांगे अज दे इस ज्ञान दी सांझ प्रोग्राम दे विच। सब तो पहला आप सारिया नूं इस स्वरण सिंह वालों गुरफतेह प्रवान करो, कृपा गज बज के फतेह बुलाओ जी। वाहिगुरू जी का खालसा वाहिगुरू जी की फतेह। संगत जी साढ़े नाल अज दे इस प्रोग्राम ज्ञान की सांझ दे विच अज दे इस विषय ते वर्त अते सिख धर्म ज्ञान चर्चा करन लई ज्ञान की सांझ प्रोग्राम दे विच हाजिर होए ने वीर रविंदर सिंह जी, उगे प्रचारक ने, और नाल वीर जसविंदर सिंह जी। गुरु साहब ने बड़ियां बख्शिशां इन्हां दी झोली दे विच पाईआं होईआं ने। बड़े वड्डे पद्धर दे उत्ते आ के समाज दे विच सिखी दा प्रचार जिथे कर रहे ने उत्थे एक वड्डी चीज़ जो है इन्हां दी गुरु साहब ने झोली दे विच पाई है वह है कि ये पनीरी नूं, ये बच्चियां नूं, यूथ नूं सिख धर्म दे नाल, सिख सिद्धांतां दे नाल जोड़न दा उपराला करते ने। वीर जी, उह अकाल चैनल ते आप जी नूं जी आइआं नूं आखदे आ, करो कृपा गज बज के फतेह बुलाओ जी। वाहिगुरू जी का खालसा वाहिगुरू जी की फतेह। असीं हुणे गल कीती कि जिहड़ा साडा अज दा जो विशा है कि वर्त रखना जां वर्त दे नाम ते भुखे रहना। सब तो पहला असीं जो गल करांगे अज दे इस संदर्भ दे विच कि जिहड़े वर्त है, वर्त शब्द दा जिहड़ा अर्थ की अर्थ। रविंदर सिंह जी, मैं तुहाडे कोलों इह जानकारी लैणा चाहांगा कि वर्त की है, क्योंकि बाणी दे विच गुरु साहिब कहिंदे वर्त नेम और पुण दान। जिहड़ा वी जीव करदा है बाणी दे विच दस्या कि जिस तरह हाथी नूं इशनान करके तो फिर वह अपने ते मिट्टी पा लैंदा है कि असी भोजन जे छड रहे हां ते वह भोजन दी खुराक फिर अगले दिन असी लैनी है। ते इह जिहड़ा लोक दिखावा है जिहनूं बाणी च गुरु साहिब कहिंदे वी छड्डे अन्न करे पखंड, ना वह सुहागण ते ना उरण, क्योंकि असी इस जिस चीज़ नूं छड ही नहीं सकते। पर लोक दिखावे दे विच बाकी धर्मां नूं मुख रखदे होए असी अपने धर्म नूं छड के उस दी लहर दे विच चल के सुख कदी भी प्राप्त नहीं कर सकते। ते बाणी गुरु सानूं बार बार कह रहे साथ ना चाले बिन भजन बिख्या सगली छार, हर हर नाम कमावना नानके तन सार। क्योंकि जिस धन की कमाई करनी सी ते असी केवल ते केवल तन तक सीमित रह गए। ते जिहड़ा मन दा भोजन है जिहनूं गुरु साहिब बाणी च कह रहे मन का तोसा हर नाम है, हिरदे रखो समार, ए खर्च अखुट है गुरमुख निभे नाल। केवल तन का भोजन छड के असी मन के भोजन नूं भी भुल गए ते तन का भोजन छड के संसार दे विच दूजे धर्मां दे नाल चलण वास्ते अपनी सिक्खी तो परे हो के अपना जीवन बतीत दुखां दे विच कर रहे हैं। तन का भी नुकसान कर रहे हैं, धन का भी नुकसान कर रहे हैं, तो गुरसिखी दे विच भी असी उस मालक की जिहड़ी मोहर है नाम की उस तो वांझे हो रहे हैं। मतलब उत्थों भी अपना लॉस जिहड़ा हो रहा, हर पासों लॉस हो रहा जी। कहन तो भाव है कि गुरु साहब जो सानू उपदेश करते हैं केवल तो केवल वो आप जी ये कहना चाह रहे हो गुरबाणी की रोशनी के विच केवल तो केवल परमात्मा का नाम सिमरन ही ये सब तो वड्डा वर्त कह लो, सब तो वड्डा धर्म कह लो, सब तो वड्डा जीवन है। मैं इस वेले हुण वीर जसविंदर सिंह जी तुहाडे तो यह जरूर जानना चाहाँगा कि अज जिहड़े वर्त दे जिहड़े महत्व नूं कह लो कि संसार पद्धर दे उत्ते, क्योंकि जदों असीं तरक्की करदे हाँ असीं प्रोग्रेस करते हैं वधदे हाँ उहदे किते किते बड़े साडे सानूं फायदे भी हुंदे ने ते किते किते नुकसान भी हुंदे। हुण अज असीं तरक्की कर गए, साडे कोल सोशल मीडिया जो है
कोई भी गल जो है वो मिनटा सकिंटा दे विच सारे पासे फैलती है तुरदी है जिथे साड़ियाँ अपनिया जो एक गल्लां ने जां अपनी जिहड़ी सांझ है उहनू एक दायरा मिलिया उहनू एक प्लेटफॉर्म मिलिया उत्थे नाल नाल इहो जिही जिहड़ियां गतिविधियां ने जिहनू असीं इह कह सकदे हां कि जिहड़े इहो जिहे वहिम भरम जो कह लईए जां करम कांड कह लईए जो सो साडे धर्म दे विच ते वर्त नूं करम कांड ही कहा गुरबाणी दे विच बार बार इहनां दा वी पसारा वधिया जिन्हां लोकां नूं नहीं भी सी पता उहनां नूं वी इह चीज़ां जिहड़ियां ने पता लगियां इस सोशल मीडिया करके ते इहदा अज सिख धर्म दे विच इस सोशल मीडिया करके इस करम कांड दा जिहड़ा प्रचार होया है चारे पासे सिख धर्म दे विच किन्ना कोई दा प्रभाव पिया है सिख बीबियां दे उत्ते की देखण नूं की असर मिल रहा है। पहली चीज़ ते असीं इह समझ लईए कि मैं इहनूं इस तरह नहीं देखदा कि इहदा प्रचार होया असीं इहनूं इस तरह देख सकते हैं कि असीं अपने धार्मिक अकीदे दे विच कमज़ोर होए हां। ਜਦੋਂ ਅਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਦੇਖੀਏ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਦੇਖੀਏ ਉਸ ਵੇਲੇ ਤਾਂ ਇਹ ਮਨੌਤਾਂ ਅੱਜ ਨਾਲੋਂ ਕਿਤੇ ਹੋਰ ਵੱਧ ਸੀਗੀਆਂ ਪਰ ਸਾਡੇ ਵਿੱਚ ਤਬਦੀਲੀ ਕਿੱਥੇ ਆਈ ਕਿ ਸਾਡੀ ਧਾਰਮਿਕ ਅਕੀਦੇ ਦੀ ਦ੍ਰਿੜਤਾ ਘੱਟ ਹੋਈ ਸਾਡੇ ਗੁਰੂ 'ਤੇ ਭਰੋਸਾ ਘੱਟ ਹੋਇਆ ਅਤੇ ਜਿਹੜੇ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤੇ ਸੀ ਅਸੀਂ ਉਹਨਾਂ ਸਿਧਾਂਤਾਂ ਤੋਂ ਮੁਨਕਰ ਹੋ ਗਏ। ਹੁਣ ਜਦੋਂ ਅਸੀਂ ਇਸ ਚੀਜ਼ ਨੂੰ ਕਹਿ ਲਈਏ ਕਿ ਸੋਸ਼ਲ ਮੀਡੀਆ ਦੀ ਗੱਲ ਆਪ ਜੀ ਕੀਤੀ ਸੋਸ਼ਲ ਮੀਡੀਆ ਦੇ ਵਿੱਚ ਇਹ ਕੁਝ ਪ੍ਰਚਾਰ ਹੋ ਸਕਦਾ ਹੈ ਪਰ ਉਹ ਪ੍ਰਚਾਰ ਤਾਂ ਇਫੈਕਟ ਕਰੇਗਾ ਜਦੋਂ ਤੱਕ ਅਸੀਂ ਆਪਣੇ ਵਿੱਚ ਦ੍ਰਿੜ ਨਹੀਂ। ਸਾਡੇ ਵਾਸਤੇ ਜ਼ਰੂਰੀ ਇਹ ਹੈ ਕਿ ਧਰਮ ਦੀ ਜਿਹਨੂੰ ਭਾਈ ਵੀਰ ਸਿੰਘ ਜੀ ਕਹਿੰਦੇ ਕਿ ਸੱਚ ਦਾ ਪ੍ਰਚਾਰ ਹੋਵੇ ਅਤੇ ਝੂਠ ਆਪੇ ਨਿਕਲ ਜਾਵੇਗਾ। ਸੋ ਸਾਡੇ ਵਾਸਤੇ ਜ਼ਰੂਰੀ ਇਹ ਬਣ ਜਾਂਦਾ ਹੈ ਕਿ ਆਪਣੀ ਧਾਰਮਿਕ ਦ੍ਰਿੜਤਾ ਨੂੰ ਮਜ਼ਬੂਤ ਕਰੀਏ। ਗੁਰੂ ਸਾਹਿਬ ਜੀ ਬਾਣੀ 'ਚ ਕਹਿੰਦੇ ਜੇ ਅੰਨੇ ਬਾਹਰ ਜੋ ਨਰ ਹੋਵੇ ਤੀਨ ਭਵਨ ਮੈਂ ਆਪਣੀ ਖੋਵੈ ਕਿ ਜਿਹੜਾ ਨਰ ਹੈ ਉਹ ਅੰਨ ਤੋਂ ਬਾਹਰ ਹੋਵੇਗਾ ਉਹ ਤਿੰਨਾਂ ਭਵਨਾਂ ਦੇ ਵਿੱਚ ਆਪਣੀ ਮਾਨ ਪ੍ਰਤਿਸ਼ਠਾ ਗਵਾਲੇਗਾ। ਪਰ ਇਹ ਸਿਧਾਂਤ ਜਦੋਂ ਤੱਕ ਇੰਨਾ ਨਹੀਂ ਪ੍ਰਚਾਰਿਆ ਜਾਂਦਾ ਕਿ ਉਹ ਜੋ ਵਹਿਮ ਭਰਮ ਸੰਸਾਰ ਦੇ ਨੇ ਉਸ ਤੋਂ ਉੱਪਰ ਉੱਠ ਜਾਵੇ ਉਦੋਂ ਤੱਕ ਇਹ ਮਨੌਤਾਂ ਮੈਨੂੰ ਲੱਗਦਾ ਕਿ ਚੱਲਦੀਆਂ ਰਹਿਣਗੀਆਂ। ਮਤਲਬ ਅੰਨ ਤੇ ਸਾਡੇ ਸਰੀਰ ਦੀ ਇੱਕ ਖੁਰਾਕ ਹੈ ਇੱਕ ਜ਼ਰੂਰਤ ਹੈ ਇੱਕ ਨੀਡ ਹੈ ਜਿਸ ਤਰ੍ਹਾਂ ਕੋਈ ਵੀ ਇੰਜਨ ਜੋ ਹੈ ਫਿਊਲ ਤੋਂ ਬਿਨਾਂ ਨਹੀਂ ਚੱਲ ਸਕਦਾ ਅਤੇ ਇਸੇ ਤਰ੍ਹਾਂ ਸਾਡਾ ਸਰੀਰ ਰੂਪੀ ਇੰਜਨ ਜਿਹੜਾ ਉਹ ਅੰਨ ਤੋਂ ਬਿਨਾਂ ਨਹੀਂ ਚੱਲ ਸਕਦਾ। ਅੰਨ ਸਾਨੂੰ ਚਾਹੀਦਾ ਹੈ ਅੰਨ ਸਾਡੇ ਸਰੀਰ ਦੀ ਜ਼ਰੂਰਤ ਹੈ ਲੋੜ ਹੈ ਅਤੇ ਜੇ ਅੰਨ ਸਾਡੇ ਸਰੀਰ ਦੇ ਵਿੱਚ ਜਾ ਰਿਹਾ ਅਤੇ ਤਨ ਹੈ ਤਨ ਮਨ ਹੈ ਅਗਰ ਨਹੀਂ ਹੈ ਤਾਂ ਇਹ ਅਸੀਂ ਆਪਣਾ ਇੱਕ ਕਦਮ ਵੀ ਜੋ ਹੈ ਅੱਗੇ ਨਹੀਂ ਪੁੱਟ ਸਕਦੇ। ਇਹ ਬੜੀ ਵੱਡੀ ਗੱਲ ਤੁਸੀਂ ਦੱਸੀ ਹੈ ਕਿ ਜੇ ਅਸੀਂ ਆਪਣੇ ਇਸ਼ਟ ਦੇ ਨਾਲ ਆਪਣੇ ਸਿਧਾਂਤ ਦੇ ਨਾਲ ਆਪਣੇ ਧਰਮ ਦੇ ਨਾਲ ਸੱਚੇ ਰੂਪ ਦੇ ਵਿੱਚ ਸਹੀ ਤਰੀਕੇ ਦੇ ਨਾਲ ਅਸੀਂ ਜੁੜ ਜਾਈਏ ਤਾਂ ਫਿਰ ਇਹ ਗਿਰਾਵਟ ਜਿਹੜੀ ਨਹੀਂ ਆਏਗੀ। ਅਸਲ ਦੇ ਵਿੱਚ ਕਿਤੇ ਜੇ ਸੋਸ਼ਲ ਮੀਡੀਆ ਦਾ ਪ੍ਰਚਾਰ ਤਾਂ ਹੋਇਆ ਉਹ ਆਪਣੇ ਥਾਂ ਪਰ ਜਿਹੜੀ ਸਾਡੇ ਆਪਣੇ ਅੰਦਰ ਜਿਹੜੀ ਗਿਰਾਵਟ ਆਈ ਹੈ ਨਾ ਉਹ ਗਿਰਾਵਟ ਜਿਹੜੀ ਹੈ ਬੜਾ ਵੱਡਾ ਸਾਡਾ ਨੁਕਸਾਨ ਕਰ ਰਹੀ ਹੈ। ਉਹਦਾ ਕਾਰਨ ਵੀ ਇਹ ਕਿਤੇ ਨਾ ਕਿਤੇ ਅਸੀਂ ਦੇਖਣ ਦੇ ਵਿੱਚ ਮਿਲ ਰਿਹਾ ਕਿ ਸਾਡੇ ਆਲੇ ਦੁਆਲੇ ਜੋ ਲੋਕ ਰਹਿ ਰਹੇ ਨੇ ਜਾਂ ਜੋ ਉਹਨਾਂ ਦੀ ਜੀਵਨ ਜਾਂਚ ਹੈ ਅਸੀਂ ਉਹਦੇ ਪ੍ਰਭਾਵ ਦੇ ਵਿੱਚ ਆਏ ਹਾਂ। ਅਤੇ ਜਿੱਦਾਂ ਇੱਕ ਸਾਡਾ ਆਪਣਾ ਇੱਕ ਪ੍ਰਭਾਵ ਜਾਂ ਔਰਾ ਹੋਣਾ ਚਾਹੀਦਾ ਸੀ ਉਹ ਅਸੀਂ ਨਹੀਂ ਬਣਾ ਪਾ ਰਹੇ ਦੂਸਰਿਆਂ ਦੇ ਪ੍ਰਭਾਵ ਦੇ ਵਿੱਚ ਆ ਕੇ ਅਸੀਂ ਆਪਣਾ ਜਿਹੜਾ ਇੱਕ ਬਹੁਤ ਸੋਹਣਾ ਇੱਕ ਸਿਧਾਂਤ ਹੈ ਜੋ ਇੱਕ ਸਰੂਪ ਹੈ ਉਸਨੂੰ ਵੀ ਕਿਤੇ ਮਿੱਟੀ ਦੇ ਵਿੱਚ ਰੋਲ ਦਿੱਤਾ ਹੈ। ਇਹ ਬੜੀ ਵੱਡੀ ਸਾਡੀ ਇੱਕ ਨਾਲ ਇੱਕ ਟ੍ਰੈਜਡੀ ਤ੍ਰਾਸਦੀ ਹੋ ਰਹੀ ਹੈ ਅਤੇ ਇਸੇ ਲਈ ਸਾਨੂੰ ਜ਼ਰੂਰਤ ਹੈ ਇਸ ਵੇਲੇ ਕਿ ਅਸੀਂ ਆਪਣੇ ਸਿਧਾਂਤ ਦੇ ਨਾਲ ਜੁੜੀਏ ਮੂਲ ਦੇ ਨਾਲ ਜੁੜੀਏ। ਅਤੇ ਜਿਹੜਾ ਗੁਰੂ ਦਾ ਜਿਹੜਾ ਸਿਧਾਂਤ ਹੈ ਮੈਂ ਰਵਿੰਦਰ ਸਿੰਘ ਜੀ ਤੁਹਾਡੇ ਨਾਲ ਜ਼ਰੂਰ ਹੈ ਸਾਂਝ ਜਿਹੜੀ ਪਾਵਾਂਗਾ ਕਿ ਜਿਹੜਾ ਗੁਰੂ ਦਾ ਸਿਧਾਂਤ ਹੈ ਗੁਰਬਾਣੀ ਦਾ ਜਿਹੜਾ ਸਿਧਾਂਤ ਹੈ ਸਾਨੂੰ ਕੀ ਕਹਿੰਦਾ ਹੈ ਕਿ ਅਸੀਂ ਪਰਮਾਤਮਾ ਦੀ ਖੁਸ਼ੀ ਲੈਣੀ ਹੈ ਅਸੀਂ ਆਪਣੇ ਪਰਿਵਾਰ ਨੂੰ ਅਗਰ ਸੁਖੀ ਰੱਖਣਾ ਹੈ ਅਸੀਂ ਅਗਰ ਜੀਵਨ ਦੇ ਵਿੱਚ ਕਾਮਯਾਬ ਹੋਣਾ ਹੈ ਅੱਛੇ ਇਨਸਾਨ ਬਣਨਾ ਹੈ ਤਾਂ ਕੀ ਸਾਨੂੰ ਉਹਦੇ ਲਈ ਭੁੱਖੇ ਰਹਿਣਾ ਪਏਗਾ ਜਾਂ ਪਿਆਸੇ ਰਹਿਣਾ ਪਏਗਾ ਜਾਂ ਹੋਰ ਇਹੋ ਜਿਹੇ ਕੋਈ ਕੰਮ ਕਰਨੇ ਪੈਣਗੇ ਜਾਂ ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਸਾਨੂੰ ਕੋਈ ਹੋਰ ਸੇਧ ਵੀ ਦਿੱਤੀ ਹੈ ਜਿਹੜੀ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਉਸ ਰਸਤੇ 'ਤੇ ਚੱਲ ਕੇ ਕਰ ਸਕਦੇ ਹਾਂ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਜੋ ਉਪਦੇਸ਼ 1430 ਅੰਗਾਂ 'ਚ ਗੁਪਤ ਕਰਕੇ ਰੱਖਿਆ ਉਸ ਦੇ ਵਿੱਚ ਗੁਰੂ ਸਾਹਿਬ ਬਾਣੀ ਦੁਆਰਾ ਹੀ ਸਾਨੂੰ ਸਮਝਾ ਰਹੇ ਹਨ ਕਿ ਜੇ ਤੁਸੀਂ ਸੰਸਾਰ 'ਚ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲੇ ਸਾਂਝ ਕਰੀਜੇ ਗੁਣਾ ਕੇਰੀ ਛਾੜ ਉਗਣ ਚੱਲੀਏ। ਅਤੇ ਜਿਸ ਤਰ੍ਹਾਂ ਸੰਸਾਰ ਸਾਗਰ ਦੇ ਵਿੱਚ ਵੀ ਸੜਕ 'ਤੇ ਚਲਾਉਂਦੇ ਹਾਂ ਅਤੇ ਜੇ ਲਾਈਟ ਨੂੰ ਲੰਘ ਜਾਵਾਂਗੇ ਤਾਂ ਚਲਾਨ ਹੋ ਜਾਏਗਾ ਪਰ ਇੱਥੇ ਦ੍ਰਿਸ਼ਟਮਾਨ ਸੰਸਾਰ ਦੀਆਂ ਜਿਹੜੀਆਂ ਵੀ ਰਵਾਇਤਾਂ ਚੱਲ ਰਹੀਆਂ ਉਹਨਾਂ ਦੇ ਵਿੱਚ ਚੱਲ ਕੇ ਅਸੀਂ ਅਤੇ ਆਪਣਾ ਨੁਕਸਾਨ ਕਰਾ ਰਹੇ ਹਾਂ। ਅਤੇ ਜਿਸ ਤਰ੍ਹਾਂ ਸੰਸਾਰ ਸਾਗਰ ਦੇ ਵਿੱਚ ਅਲਰਟ ਹੋ ਕੇ ਚੱਲਦੇ ਹਾਂ
ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੁਆਰਾ ਜੋ ਸਾਨੂੰ ਸਤਰਕਤਾ ਦਿੱਤੀ ਜਾ ਰਹੀ ਹੈ ਕਿ ਬਈ ਇਸ ਧਿਆਨ ਦੁਆਰਾ ਤੁਸੀਂ ਮਾਲਕ ਨਾਲ ਮਿਲ ਸਕਦੇ ਹੋ, ਇਹ ਚੀਜ਼ਾਂ ਨੂੰ ਜੇ ਤੁਸੀਂ ਸੰਸਾਰ ਸਾਗਰ 'ਚ ਵਰਤਾਂ ਨੂੰ, ਹੋਮ ਜਾਗਾਂ ਨੂੰ, ਬਾਕੀ ਕਬਰਾਂ ਨੂੰ ਪੂਜੋਗੇ ਤਾਂ ਤੁਹਾਡਾ ਨੁਕਸਾਨ ਹੋ ਜਾਏਗਾ ਕਿ ਤੁਸੀਂ ਸਾਰਾ ਖੇਲ ਹੈ ਮਨ ਦਾ ਅਤੇ ਤਨ ਵਿੱਚ ਆ ਕੇ ਖੇਲਦਾ ਸਵੇਰ ਤੋਂ ਸ਼ਾਮ ਤੱਕ ਅਤੇ ਸ਼ਾਮ ਨੂੰ ਉਸਨੇ ਇਸ ਘਰ ਨੂੰ ਛੱਡ ਕੇ ਜਾਣਾ ਹੀ ਜਾਣਾ। ਦਿਵਸ ਰਾਤ ਦੁਆਈ ਦਾਇਆ ਖੇਲੇ ਸਕਲ ਜਗਤ। ਸਵੇਰੇ ਆਏ ਹਾਂ ਅਤੇ ਫਿਰ ਜਦੋਂ ਆਏ ਹਾਂ ਤਾਂ ਸੰਸਾਰ 'ਚ ਜਿੱਦਾਂ ਅਲਰਟ ਹੋ ਕੇ ਜਿਉਂਦੇ ਹਾਂ, ਅਲਰਟ ਹੋ ਕੇ ਰਹਿੰਦੇ ਹਾਂ, ਇਸੇ ਤਰ੍ਹਾਂ ਕਿਸੇ ਵਿਚਾਰ ਨੂੰ, ਜ਼ਰੂਰੀ ਚੀਜ਼ ਨੂੰ ਆਪਣੇ ਐਕਸੈਪਟ ਕਰਦੇ ਹਾਂ, ਮਾੜੀ ਚੀਜ਼ ਨੂੰ ਦੂਰ ਰੱਖਦੇ ਹਾਂ ਅਤੇ ਅਸੀਂ ਗੁਰਬਾਣੀ ਗੁਰੂ ਜਿਹੜੀ ਸਭ ਤੋਂ ਅੱਛੀ ਚੀਜ਼ ਸੀ ਉਸ ਤੋਂ ਦੂਰ ਹੋ ਗਏ ਅਤੇ ਜਿਹੜੀਆਂ ਮਾੜੀਆਂ ਵਿਚਾਰਧਾਰਾਵਾਂ ਉਹਨਾਂ ਨਾਲ ਜੁੜ ਕੇ ਆਪਣਾ ਅਤੇ ਸੰਸਾਰ ਸਾਗਰ ਸਾਨੂੰ ਦੇਖ ਕੇ, ਜਿਹੜੇ ਸਾਡੇ ਬੱਚੇ ਹਨ, ਨਵੀਂ ਪਨੀਰੀ ਹੈ, ਉਹ ਵੀ ਆਪਣਾ ਨੁਕਸਾਨ ਕਰਾ ਰਹੀ ਅਤੇ ਸਾਡਾ ਫਰਜ਼ ਬਣਦਾ ਸੀ ਕਿ ਗੁਰਬਾਣੀ ਗੁਰੂ ਦੇ ਆਸਰੇ ਚੱਲ ਕੇ ਸਾਚ ਕਹੂੰ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿੰਨੀ ਪ੍ਰੇਮ ਮਾਰਗ ਸੀ ਮਾਲਕ ਦੇ ਘਰ ਦਾ। ਪਰ ਅਸੀਂ ਦੁਬਦਾ ਦਵੈ ਤੀਰਖਾ, ਇਹਨੇ ਇਹ ਕੰਮ ਨਹੀਂ ਕੀਤਾ, ਇਹਨੇ ਇਹ ਕੰਮ ਨਹੀਂ ਕੀਤਾ ਅਤੇ ਮਨ ਨੀਵਾਂ ਹੋਣ ਦੇ ਕਾਰਨ ਹੀ ਜਿਸ ਉੱਚੇ ਮਾਲਕ ਨੂੰ ਮਿਲਣਾ ਸੀ ਉਸਨੂੰ ਅਸੀਂ ਭੁੱਲ ਚੁੱਕੇ ਅਤੇ ਬਾਣੀ ਗੁਰੂ ਕਹਿ ਰਹੇ ਕਿ ਵੀ ਜਿਸ ਤਰ੍ਹਾਂ ਅਸੀਂ ਹੇਮਕੁੰਡ ਸਾਹਿਬ ਜਾਣਾ, ਉੱਚੀ ਜਗ੍ਹਾ, ਉੱਥੇ ਜਾਣ 'ਚ ਵੀ ਮੁਸ਼ਕਲ ਆਉਂਦੀ ਹੈ ਅਤੇ ਜਿਹੜਾ ਵੀ ਸਿੱਖੀ ਧਰਮ ਵੱਲ ਚੱਲੇਗਾ ਅਤੇ ਉਹਨੂੰ ਇਹ ਸਾਰੀਆਂ ਮੁਸ਼ਕਲਾਂ ਆਉਣਗੀਆਂ ਅਤੇ ਮੁਸ਼ਕਲਾਂ 'ਚੋਂ ਫਿਰ ਕੱਢ ਕੇ ਵੀ ਮਾਲਕ ਬਾਣੀ ਗੁਰੂ ਦੁਆਰਾ ਕਹਿ ਰਹੇ ਵੀ ਨਿਕਲਣਾ ਪਏਗਾ। ਹੁਣ ਉੱਚੀ ਜਗ੍ਹਾ ਹੈ ਸਭ ਤੋਂ ਅਤੇ ਬਾਣੀ ਗੁਰੂ ਕਹਿ ਰਹੇ ਵੀ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ, ਹੁਣ ਉਹ ਨਾਮ ਤੱਕ ਜਦ ਤੱਕ ਨਹੀਂ ਪਹੁੰਚਦੇ ਇਹ ਛੋਟੀਆਂ ਚੀਜ਼ਾਂ ਸਾਨੂੰ ਘੇਰ ਕੇ ਰੱਖਣਗੀਆਂ। ਇਹਨਾਂ ਨੇ ਆਪਣੀ ਗ੍ਰਿਫਤ ਦੇ ਵਿੱਚ ਸਾਰੇ ਸੰਸਾਰ ਨੂੰ ਲਿਆ ਅਤੇ ਸਾਨੂੰ ਵੀ ਲੈਣਗੀਆਂ। ਫਿਰ ਇਹਨਾਂ ਤੋਂ ਬਚਣ ਵਾਸਤੇ ਔਖਾ ਕੰਮ ਕਰਨਾ ਪਏਗਾ, ਜਿਸ ਤਰ੍ਹਾਂ ਹੇਮਕੁੰਡ ਸਾਹਿਬ ਜਾਣਾ ਅਤੇ ਮਿਹਨਤ ਕਰਨੀ ਪੈਂਦੀ ਅਤੇ ਗੁਰੂ ਸਾਹਿਬ ਕਹਿੰਦੇ ਵੀ ਔਖਾ ਕੰਮ ਕਰੋ, ਅਸੀਂ ਕਿਹਾ ਮਹਾਰਾਜ ਸਾਨੂੰ ਪਤਾ ਨਹੀਂ, ਕਿਰਪਾ ਕਰਕੇ ਆਪ ਜੀ ਸਮਝਾਓ। ਅਤੇ ਬਾਣੀ ਗੁਰੂ ਕਹਿ ਰਹੇ ਆਖਣ ਔਖਾ ਸੱਚਾ ਨਾ, ਕਿ ਮਾਲਕ ਦਾ ਨਾਮ ਜਪਣਾ ਜਿਹੜਾ ਔਖਾ ਆ, ਕੰਮ ਕਰਨਾ ਸ਼ੁਰੂ ਕਰੋ, ਸਾਰਾ ਕੁਝ ਸੌਖਾ ਹੋ ਜਾਏਗਾ। ਫਿਰ ਜਦੋਂ ਇਹ ਔਖਾ ਕੰਮ ਕਰੋਗੇ ਤਾਂ ਫਿਰ ਤੁਹਾਡਾ ਉਸ ਵੱਡੇ ਨਾਲ ਮਿਲਾਪ ਹੋ ਜਾਏਗਾ ਜਿਹੜਾ ਸਭ ਤੋਂ ਉੱਚੇ ਨੂੰ ਗੁਰੂ ਸਾਹਿਬ ਬਾਣੀ ਕਰੇ ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਨ ਤ੍ਰੈ ਭਵਨ ਧਨੀ ਪੰਜ ਸ਼ਬਦ ਨਿਰਬਾਇਲ ਬਾਜੇ ਢੁਲਕੇ ਚਵਰ ਸ਼ੰਖ ਕਣ ਗਾਜੇ। ਕਿ ਗੁਰਦੁਆਰੇ ਕਦੀ ਸੋਚਿਆ ਨਹੀਂ ਢੋਲਕੀ ਕਿਉਂ ਵਜਾਈ ਜਾ ਰਹੀ, ਚੌਂਕ ਕਿਉਂ ਕੀਤਾ ਜਾ ਰਿਹਾ, ਸੰਖ ਕਿਉਂ ਵਜਾਇਆ ਜਾ ਰਿਹਾ, ਨਗਾੜੇ ਕਿਉਂ ਵਜਾਏ ਜਾ ਰਹੇ। ਅਤੇ ਬਾਦਸ਼ਾਹ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਦੇ ਘਰ ਨੇ 1430 ਅੰਗਾਂ ਸਮਝਾਉਣਾ ਕੀਤਾ ਕਿ ਜਦੋਂ ਇਹ ਗੰਦਗੀ ਦੇ 9 ਦਰਵਾਜ਼ਿਆਂ ਤੋਂ ਤੁਸੀਂ ਉੱਠੋਗੇ ਤਾਂ ਇੱਥੋਂ ਮਾਲਕ ਦਾ ਘਰ ਸ਼ੁਰੂ ਹੋ ਜਾਣਾ ਅਤੇ ਜਿਹੜੇ ਘਰ ਦੀਆਂ ਨਿਸ਼ਾਨੀਆਂ ਗੁਰੂ ਸਾਹਿਬ ਰੋਜ਼ ਦੱਸ ਰਹੇ, ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸੰਭਾਲੇ ਵਾਜੇ ਨਾਦ ਅਨੇਕ ਅਸੰਖਾਂ ਕਹਿਤੇ ਵਾਵਣ ਹਰ ਕੇ। ਉੱਥੇ ਉਹ ਨਾਦ ਉਹ ਅਨਹਦ ਧੁਨਾਂ ਵੱਜ ਰਹੀਆਂ ਪਰ ਸਾਡਾ ਮਨ ਗੰਦਗੀ ਦੇ 9 ਦਰਵਾਜ਼ਿਆਂ 'ਚ ਵਰਤਾਂ ਦੇ ਵਿੱਚ ਹੋਮਾਂ ਦੇ ਵਿੱਚ ਕਾਇਆ ਦੇ ਥੱਲੇ ਦੇ ਕੰਮ ਕਰੀ ਜਾ ਰਿਹਾ ਅਤੇ ਜਿਹੜਾ ਸਭ ਤੋਂ ਉੱਤਮ ਕੰਮ ਹੈ ਉਹ ਮਾਲਕ ਨੂੰ ਮਿਲਣ ਦਾ ਉਹ ਕੰਮ ਨੂੰ ਭੁੱਲ ਚੁੱਕਾ। ਅਤੇ ਫਿਰ ਹੁਣ ਅਸੀਂ ਦੇਖਣਾ ਕਿ ਜਿੰਨੇ ਸਾਡੀ ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਸਖ ਸੀ, ਜਿੰਨੇ ਮਹਾਂਪੁਰਸ਼ 36 ਮਹਾਂਪੁਰਸ਼ ਸੀ ਗੁਰੂ ਗ੍ਰੰਥ ਸਾਹਿਬ 'ਚ, ਉਹ ਸਾਰਿਆਂ ਨੇ ਇਹ ਗੰਦਗੀ ਦੇ ਢੇਰ ਤੋਂ ਉੱਤੇ ਦਾ ਕੰਮ ਕੀਤਾ। ਬਿਲਕੁਲ ਜੀ, ਇਹ ਬੜੀ ਵੱਡੀ ਗੁਰੂ ਸਾਹਿਬ ਨੇ ਸਾਨੂੰ ਇਹ ਦਾਤ ਬਖਸ਼ਿਸ਼ ਕੀਤੀ ਹੈ ਕਿ ਅਸੀਂ ਇਹ ਆਪਣੇ ਪਰਮਾਤਮਾ ਨੂੰ ਇਸ਼ਟ ਨੂੰ ਅਸਲ ਨਾਮ ਦੇ ਨਾਲ ਜੁੜ ਕੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਬਿਨਾਂ ਕਰਮ ਕਾਂਡਾਂ ਦੇ ਮਿਲਾਪ ਕਰ ਸਕਦੇ ਹਾਂ, ਉਸ ਪ੍ਰਭੂ ਦੇ ਨਾਲ ਮਿਲ ਸਕਦੇ ਹਾਂ, ਇਹੀ ਜੀਵਨ ਜਾਂਚ ਹੈ। ਗੁਰੂ ਸਾਹਿਬ ਕਿਰਪਾ ਕਰਨ, ਸੰਗਤ ਜੀ ਪ੍ਰੋਗਰਾਮ ਚੱਲ ਰਿਹਾ ਗਿਆਨ ਦੀ ਸਾਂਝ, ਅਸੀਂ ਗੱਲ ਕਰ ਰਹੇ ਹਾਂ ਵਰਤ ਅਤੇ ਸਿੱਖ ਧਰਮ ਦਾ, ਅਗਰ ਕੋਈ ਆਪਸੀ ਸੰਬੰਧ ਹੈ ਉਸ ਵਿਸ਼ੇ 'ਤੇ, ਪਰ ਸਾਨੂੰ ਇਹ ਸਮਝ ਆ ਰਿਹਾ ਕਿ ਸਿੱਖ ਦਾ ਅਤੇ ਵਰਤ ਦਾ ਜਾਂ ਸਿੱਖ ਧਰਮ ਦਾ ਅਤੇ ਵਰਤ ਦਾ ਕੋਈ ਆਪਸੀ ਸੰਬੰਧ ਨਹੀਂ ਹੈ। ਇਸ ਵੇਲੇ ਪ੍ਰੋਗਰਾਮ ਦੇ ਵਿੱਚ ਸਮਾਂ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਤੁਸੀਂ ਦੇਖਦੇ ਰਹੋ ਅਕਾਲ ਚੈਨਲ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸੰਗਤ ਜੀ, ਇੱਕ ਵਾਰ ਫਿਰ ਆਪ ਸਾਰਿਆਂ ਨੂੰ ਜੀਆਂ ਨੂੰ ਆਖਦਾ ਸਵਰਨ ਸਿੰਘ ਅਕਾਲ ਚੈਨਲ ਤੇ ਪ੍ਰੋਗਰਾਮ ਗਿਆਨ ਦੀ ਸਾਂਝ ਦੇ ਵਿੱਚ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਸਿੱਖ ਧਰਮ ਦੇ ਵਿੱਚ ਵਰਤ ਦਾ ਕੋਈ ਮਹੱਤਵ, ਕੋਈ ਥਾਂ ਹੈ ਜਾਂ ਨਹੀਂ। ਸਾਡੇ ਨਾਲ ਜੁੜੇ ਹੋਏ ਨੇ ਵੀਰ ਰਵਿੰਦਰ ਸਿੰਘ ਜੀ ਅਤੇ ਵੀਰ ਜਸਵਿੰਦਰ ਸਿੰਘ ਜੀ, ਜੋ ਕਿ ਉਹ ਕੇ ਪ੍ਰਚਾਰਕ ਨੇ। ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਰਹਿਮਤ ਦੇ ਨਾਲ ਇਹ ਸੰਗਤ ਦੇ ਨਾਲ ਗੁਰਮਤ ਦਾ, ਗੁਰਬਾਣੀ ਦੇ ਸਿਧਾਂਤਾਂ ਦਾ, ਗੁਰੂ ਉਪਦੇਸ਼ਾਂ ਦਾ ਪ੍ਰਚਾਰ ਕਰਦੇ ਨੇ, ਨਾਲ ਸਾਂਝ ਪਾਉਂਦੇ ਨੇ। ਸਾਨੂੰ ਹੁਣੇ
ਬ੍ਰੇਕ ਤੋਂ ਪਹਿਲਾਂ ਰਵਿੰਦਰ ਸਿੰਘ ਜੀ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਜਿਹੜੇ 9 ਦਰਵਾਜ਼ੇ ਨੇ ਸਾਡੇ ਸਰੀਰ ਦੇ ਜਾਂ ਗੰਦਗੀ ਦੇ ਢੇਰ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਜਾਂ ਜਿੱਥੇ ਵਿਸ਼ੇ ਵਿਕਾਰ ਪੈਦਾ ਹੁੰਦੇ ਨੇ ਉਸ ਤੋਂ ਉੱਪਰ ਉੱਠ ਕੇ ਜਿਹੜਾ 10ਵਾਂ ਦਰਵਾਜ਼ਾ ਹੈ ਅਗਰ ਅਸੀਂ ਉੱਥੇ ਵੱਲ ਨੂੰ ਅਸੀਂ ਉੱਧਰ ਵੱਲ ਨੂੰ ਸਫ਼ਰ ਕਰਾਂਗੇ ਤਾਂ ਫਿਰ ਇਹ ਜਿਹੜੀਆਂ ਚੀਜ਼ਾਂ ਨੇ ਆਪਣੇ ਆਪ ਖਤਮ ਹੋ ਜਾਣਗੀਆਂ। ਇਹ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਜਾਂ ਜਿਹੜੇ ਮਾੜੇ ਕਰਮ ਕਾਂਡ ਨੇ ਰੀਤੀ ਰਿਵਾਜ਼ ਨੇ ਇਹ ਸਾਡੇ ਉੱਤੇ ਪ੍ਰਭਾਵ ਹੀ ਤਾਂ ਪਾਉਂਦੇ ਨੇ ਕਿ ਜਦੋਂ ਅਸੀਂ ਗੁਰੂ ਤੋਂ ਗੁਰੂ ਦੇ ਸ਼ਬਦ ਤੋਂ ਅਸੀਂ ਦੂਰ ਹੋ ਜਾਂਦੇ ਹਾਂ। ਰਵਿੰਦਰ ਸਿੰਘ ਜੀ ਇਹ ਬੜੀ ਵੱਡੀ ਤੁਸੀਂ ਗੱਲ ਸਾਡੇ ਨਾਲ ਸਾਂਝ ਪਾਈ। ਜਸਵਿੰਦਰ ਸਿੰਘ ਜੀ ਇਸ ਵੇਲੇ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹਾਂਗਾ ਕਿ ਸਰੀਰ ਨੂੰ ਭੁੱਖਿਆਂ ਰੱਖ ਕੇ ਆਪਣੇ ਆਪ ਨੂੰ ਸਜ਼ਾ ਦੇ ਕੇ ਜਿਹੜੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਕਿਤੇ ਵਹਿਮ ਹੈਗਾ ਕਿ ਮੇਰੇ ਪਤੀ ਦੀ ਉਮਰ ਲੰਮੀ ਹੋ ਜਾਏਗੀ। ਸਿੱਖ ਧਰਮ ਦੇ ਵਿੱਚ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਭੁੱਖੇ ਭਗਤ ਨਾ ਕੀਜੈ ਇਹ ਮਾਲਾ ਆਪਣੀ ਲੀਜੈ। ਇਹ ਸਿੱਖ ਧਰਮ ਕਹਿ ਰਿਹਾ ਕਿ ਭੁੱਖਿਆਂ 'ਤੇ ਭਗਤੀ ਵੀ ਨਹੀਂ ਹੋ ਸਕਦੀ ਅਤੇ ਇੱਥੇ ਕਿਹਾ ਜਾ ਰਿਹਾ ਕਿ ਭੁੱਖੇ ਰਹਿ ਕੇ ਪਤੀ ਦੀ ਉਮਰ ਲੰਮੀ ਹੋ ਜਾਏਗੀ। ਜਰਾ ਇਹਨੂੰ ਜਰਾ ਜ਼ਰੂਰ ਖੋਲ੍ਹੋ ਜਰਾ ਕਿ ਇਹ ਤਾਂ ਕਿ ਸੰਗਤ 'ਤੇ ਸਮਝ ਆਵੇ। ਮੈਂ ਦੇਖ ਰਿਹਾ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖ ਬੀਬੀਆਂ ਜਿਹੜੀਆਂ ਨੇ ਉਹ ਕਰਵਾ ਚੌਥ ਦਾ ਵਰਤ ਰੱਖ ਰਹੀਆਂ। ਬਾਣੀ ਦੇ ਵਿੱਚ ਕਬੀਰ ਸਾਹਿਬ ਜ਼ਿਕਰ ਕਰਦੇ ਤਜੀਏ ਅੰਨ ਨਾ ਮਿਲੇ ਗੋਪਾਲ। ਸੋ ਇਹ ਮੈਨੂੰ ਨਹੀਂ ਲੱਗਦਾ ਇਸ ਤੋਂ ਜ਼ਿਆਦਾ ਕੋਈ ਸਟ੍ਰੇਟ ਫਾਰਵਰਡ ਗੱਲ ਹੋ ਸਕਦੀ ਹੈ। ਕਿੰਨੀ ਸਿੱਧੀ ਜੀ ਗੱਲ ਹੈ, ਸਿੱਧੀ ਜੀ ਗੱਲ ਹੈ। ਮਹਾਰਾਜ ਨੇ ਕਹਿ ਦਿੱਤਾ ਕਿ ਤਜੀਏ ਅੰਨ ਨਾ ਮਿਲੇ ਗੋਪਾਲ। ਸਾਡਾ ਮਿਸ਼ਨ ਹੀ ਪਰਮਾਤਮਾ ਤੱਕ ਪਹੁੰਚਣ ਦਾ ਸੀ, ਪਰ ਅਸੀਂ ਜਿਵੇਂ ਅਸੀਂ ਕਹੀਏ ਨਾ ਅਸੀਂ ਕਿਸੇ ਦੂਜੇ ਸ਼ਹਿਰ ਜਾਣਾ, ਅਸੀਂ ਦੂਜੇ ਸ਼ਹਿਰ ਇਹ ਕੰਮ ਕਰਨ ਚੱਲੇ ਹਾਂ, ਇਹ ਕੰਮ ਕਰਨਾ ਸਾਡਾ, ਅਸੀਂ ਤਾਂ ਕਰਕੇ ਉਹ ਸ਼ਹਿਰ ਜਾ ਰਹੇ ਹਾਂ। ਅਸੀਂ ਸਭ ਕੁਛ ਕਰ ਲਈਏ, ਖਾ ਪੀ ਲਈਏ, ਹਾਂ ਉਹ ਖਾ ਵੀ ਲਈਏ, ਉੱਥੇ ਜਾ ਕੇ ਪਾ ਵੀ ਲਈਏ, ਜਿਹਨੂੰ ਨਹੀਂ ਵੀ ਸੀ ਮਿਲਣਾ ਉਹਨੂੰ ਵੀ ਮਿਲ ਲਈਏ, ਸਭ ਕੁਛ ਕਰਕੇ ਜਦੋਂ ਵਾਪਸ ਪਰਤੀਏ ਤੇ ਕਿਸੇ ਨੇ ਸਵਾਲ ਪੁੱਛਿਆ ਕਿ ਤੁਸੀਂ ਜਿਹੜਾ ਕੰਮ ਕਰਨ ਗਏ ਸੀ ਕੀ ਉਹ ਕੀਤਾ, ਤੇ ਉਹ ਕਹਿੰਦੇ ਨਹੀਂ ਸਾਡਾ ਜਾਇਆ ਸਫਲਾ ਨਹੀਂ ਹੋਇਆ। ਕਿਉਂ? ਜਿਹੜਾ ਕੰਮ ਕਰਨ ਗਏ ਸੀ ਉਹ ਤੇ ਕੀਤਾ ਹੀ ਨਹੀਂ। ਸਾਡਾ ਕੰਮ ਸੀ ਪਰਮਾਤਮਾ ਤੱਕ ਪਹੁੰਚਣ ਦਾ, ਸਾਡਾ ਮਿਸ਼ਨ ਸੀ ਪਰਮਾਤਮਾ ਤੱਕ ਪਹੁੰਚਣ ਦਾ। ਉਹਨੂੰ ਛੱਡ ਕੇ ਅਸੀਂ ਹੁਣ ਭਾਵੇਂ ਤੀਰਥਾਂ 'ਤੇ ਜਾਈਏ, ਭਾਵੇਂ ਹੋਰ ਕਿਸੇ ਧਾਰਮਿਕ ਮਨੌਤਾਂ ਨੂੰ ਮੰਨੀਏ, ਜਿੱਥੇ ਵੀ ਜਾ ਕੇ ਅਸੀਂ ਆਪਣੇ ਭਾਵੇਂ ਮੱਥਿਆਂ ਨੂੰ ਰਗੜੀ ਜਾਈਏ, ਪਰ ਜਦੋਂ ਤੱਕ ਗੁਰੂ ਸਾਹਿਬ ਜੀ ਕਹਿੰਦੇ ਜਿਨ ਪ੍ਰੇਮ ਕੀ ਹੋ ਤਿਨ ਹੀ ਪ੍ਰਪਾਇਓ, ਜਦੋਂ ਤੱਕ ਅੰਤਰ ਪ੍ਰੇਮ ਨਹੀਂ ਵਸਿਆ। ਮਹਾਰਾਜ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਹਿ ਫਲ ਜਾਤ ਹੈ ਜੋ ਕੁੰਚਰ ਇਸਨਾਨ। ਜਿਸ ਤਰ੍ਹਾਂ ਹਾਥੀ ਪਹਿਲਾਂ ਸਾਫ਼ ਪਾਣੀ 'ਚ ਨਹਾ ਰਿਹਾ, ਫਿਰ ਬਾਅਦ 'ਚ ਮਿੱਟੀ ਚੁੱਕ ਕੇ ਆਪਣੇ ਉੱਪਰ ਪਾ ਲੈਂਦਾ। ਮਹਾਰਾਜ ਕਹਿੰਦੇ ਭਾਵੇਂ ਤੂੰ ਭੋਜਨ ਨੂੰ ਤਿਆਗ ਕੇ ਆਪਣੇ ਆਪ ਨੂੰ ਸੋਚੇਗਾ ਕਿ ਮੈਂ ਬੜਾ ਪਵਿੱਤਰ ਹੋ ਗਿਆ। ਇਹ ਸਭ ਤੋਂ ਵੱਡੀ ਗੱਲ ਹੈ ਨਾ। ਇਹ ਕਿਹਾ ਜਾਂਦਾ ਹੈ ਕਿ ਹੁਣ ਮੈਂ ਚਲੋ, ਔਰ ਸਭ ਤੋਂ ਵੱਡੀ ਮਨੁੱਖ ਦੀ ਇੱਕ ਸਭ ਤੋਂ ਵੱਡੀ ਮਨੌਤ ਇਹ ਆ ਕਿ ਉਹ ਇੱਕ ਇਸ ਤਰ੍ਹਾਂ ਦਾ ਕਾਰਜ ਕਰਦਾ, ਇਹਨੂੰ ਪ੍ਰੋਫੈਸਰ ਗੰਡਾ ਸਿੰਘ ਨੇ ਲਿਖਿਆ, ਪ੍ਰਿੰਸੀਪਲ ਗੰਡਾ ਸਿੰਘ, ਉਹ ਕਹਿੰਦੇ ਨੇ ਕਿ ਮਨੁੱਖ ਦੀ ਇੱਕ ਇਸ ਤਰ੍ਹਾਂ ਦੀ ਬਿਰਤੀ ਹੈ ਕਿ ਉਹ ਧਾਰਮਿਕ ਦੰਡ ਨੂੰ ਬਚਣ ਵਾਸਤੇ ਉਹ ਕੰਮ ਕਰਦਾ ਜੇ ਤੋਂ ਸੌਖਾ ਨਿਕਲ ਸਕੇ। ਸੋ ਵਰਤ ਰੱਖ ਕੇ ਆਪਣੇ ਆਪ ਨੂੰ ਮਨੁੱਖ ਗਲੇਵਾਂ ਆਪਣਾ ਲਾ ਕੇ ਕਹਿ ਦਿੰਦਾ ਮੈਂ ਇਹ ਕਰ ਲਿਆ, ਹੁਣ ਰੱਬ ਉੱਪਰ ਆ ਕਿ ਉਹ ਕੀ ਕਰੇ ਕੀ ਨਾ। ਮਤਲਬ ਇੱਕ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਬਲੈਕਮੇਲ ਕਰਦਾ ਜਾਂ ਇੱਕ ਚਲਾ ਕੇ, ਮੈਂ ਤੇ ਕੀਤਾ ਸੀ ਤੁਸੀਂ ਨਹੀਂ ਕੀਤਾ, ਤੁਸੀਂ ਕੀ ਕੀਤਾ ਕਿ ਸਿਆ ਸਿਆਣਪਾ ਲੱਗ ਹੋਏ ਤਾਂ ਹੀ ਕਰਨਾ ਚੱਲੇ। ਸੋ ਉਹ ਸਿਆਣਪ ਵਰ ਕੇ ਮਨੁੱਖ ਕਹਿ ਦਿੰਦਾ ਕਿ ਨਹੀਂ ਮੈਂ ਤੇ ਵਰਤ ਰੱਖ ਲਿਆ, ਹੁਣ ਪਤੀ ਦੀ ਉਮਰ ਲੰਬੀ ਹੋ ਜਾਵੇਗੀ। ਸੋ ਇਹਨੂੰ ਅਸੀਂ ਕਹਿ ਲਈਏ ਭਰਮ ਹੈ, ਇਹ ਡੁਐਲਿਟੀ ਹੈ, ਭੁਲੇਖਾ ਹੈ ਮਨੁੱਖ ਦਾ, ਔਰ ਮਨੁੱਖ ਸਾਰੀ ਉਮਰ ਇਸੇ ਭੁਲੇਖੇ ਦੇ ਵਿੱਚ ਕੱਟ ਦਿੰਦਾ। ਉਹਨੂੰ ਲੱਗਦਾ ਕਿ ਮੈਂ ਤੁਰ ਰਿਹਾ, ਪਰ ਗੁਰਦਾਸ ਜੀ ਕਹਿੰਦੇ ਨੇ ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਗਰਤ ਵਾਹੀ ਠਾਉ ਹੈ ਠਿਕਾਨੋ। ਘੁੰਮੀ ਜਾ ਰਿਹਾ ਉਹ ਤੇਲੀ ਦਾ ਬੈਲ, ਜਿਵੇਂ ਇੱਕ ਹਿਰਨ ਹੈ ਉਹ ਰੇਗਿਸਤਾਨ ਦੇ ਵਿੱਚ ਘੁੰਮ ਰਿਹਾ, ਉਹਨੂੰ ਲੱਗਦਾ ਉੱਥੇ ਪਾਣੀ ਹੈ, ਭੱਜ ਕੇ ਜਾਂਦਾ। ਇਸੇ ਤਰ੍ਹਾਂ ਮਨੁੱਖ ਵੀ ਹੈ, ਉਹ ਕਹਿੰਦਾ ਇਹ ਕੰਮ ਕਰ ਲਾਂਗਾ ਮੇਰੇ ਪਾਪ ਧੋਤੇ ਜਾਣਗੇ, ਇਹ ਕੰਮ ਕਰ ਲਾਂਗਾ ਮੇਰੀ ਪਤੀ ਦੀ ਉਮਰ ਲੰਬੀ ਹੋ ਜਾਵੇਗੀ, ਇਹ ਕੰਮ ਕਰਕੇ ਮੇਰੇ ਅੰਦਰ ਨੂੰ ਸ਼ਾਂਤ ਪੈ ਜਾਏਗੀ। ਪਰ ਭਾਈ ਗੁਰਦਾਸ ਜੀ ਕਹਿੰਦੇ ਭਾਵੇਂ ਉਹ ਹਿਰਨ ਭਾਵੇਂ ਉਹ ਤੇਲੀ ਦਾ ਬੈਲ ਘੁੰਮਦਾ ਰਹੇ ਸਾਰੀ ਉਮਰ, ਪਰ ਉਹਨੂੰ ਅੰਦਰ ਦੀ ਸ਼ਾਂਤੀ ਉਹ ਆਪਣੇ ਮਿਸ਼ਨ ਨੂੰ ਨਹੀਂ ਪਾ ਸਕਦਾ। ਬਿਲਕੁਲ ਸਹੀ ਗੱਲ ਜਸਵਿੰਦਰ ਸਿੰਘ ਜੀ, ਇਹ ਗੁਰਬਾਣੀ ਸਾਨੂੰ ਇਹ ਸਮਝਾ ਰਹੀ ਹੈ ਕਿ ਇਹ ਅੰਨ ਛੱਡਣ ਦੇ ਨਾਲ ਨਾ ਤਾਂ ਸਾਡਾ ਭਲਾ ਹੋਣਾ ਅਤੇ ਨਾ ਕਿਸੇ ਹੋਰ ਦਾ। ਜੇਕਰ ਅਸੀਂ ਦੇਖੀਏ ਤਾਂ ਸੰਸਾਰ ਦੇ ਵਿੱਚ ਰੋਜ਼ਾਨਾ ਕਿੰਨੇ ਲੋਕ ਜਿਹੜੇ ਨੇ ਉਹ ਇਸ ਪਾਣੀ ਸੰਸਾਰ ਨੂੰ ਛੱਡ ਕੇ ਜਾਂਦੇ ਨੇ, ਕਿਉਂਕਿ ਜੋ ਉਪਜੋ ਸੋ ਬਿਨਸ ਹੈ। ਅਤੇ ਜੇਕਰ ਅਸੀਂ ਭੁੱਖੇ ਰਹਿਣ ਦੇ ਨਾਲ ਅਗਰ ਕਿਸੇ ਨੂੰ ਬਚਾ ਸਕਦੇ ਹੁੰਦੇ ਤਾਂ ਅੱਜ ਤਾਂ ਫਿਰ ਕੋਈ ਵੀ ਨਾ ਮਰਦਾ। ਇਹ ਗੱਲ ਸਮਝਣ ਵਾਲੀ ਹੈ ਕਿ ਕੋਈ ਵੀ ਬੰਦਾ ਅਗਰ ਬਿਮਾਰ ਹੈ, ਸਾਨੂੰ ਪਤਾ ਵੀ ਇਹਦੀ ਹੁਣ ਜਿਹੜੀ ਉਮਰ ਹੈ ਉਹ ਥੋੜ੍ਹੀ ਰਹਿ ਗਈ, ਅਤੇ ਅਸੀਂ ਉਹਦੇ ਲਈ ਭੁੱਖੇ ਰਹਿਣਾ ਸ਼ੁਰੂ ਕਰ ਦਈਏ ਅਤੇ ਉਹਦੀ ਉਮਰ ਵੱਧ ਜਾਏਗੀ।
ਤੇ ਇਹ ਤੇ ਸੰਭਵ ਨਹੀਂ ਹੈ। ਪਰ ਇੱਥੇ ਇੱਕ ਹੋਰ ਕਨਸੈਪਟ ਜਿਹੜਾ ਸਾਨੂੰ ਸਮਝ ਦੇ ਵਿੱਚ ਆਉਂਦਾ ਕਿ ਜੇਕਰ ਅਸੀਂ ਇਤਿਹਾਸ ਦੀ ਗੱਲ ਕਰੀਏ ਜਾਂ ਅਸੀਂ ਸਨਾਤਨ ਧਰਮ ਦੇ ਵਿੱਚੋਂ ਜਿਹੜੇ ਗੁਰਬਾਣੀ ਦੇ ਵਿੱਚ ਵੀ ਉਦਾਹਰਣ ਲਏ ਗਏ ਨੇ ਗੁਰੂ ਸਾਹਿਬ ਵੱਲੋਂ, ਜਿਹਦੇ ਵਿੱਚ ਰਾਵਣ ਦੀ ਗੱਲ ਆਈ ਹੈ, ਜਿਹਦੇ ਵਿੱਚ ਹਰਨਾ ਕਸ਼ਯਪ ਦੀ ਗੱਲ ਆਈ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਉਮਰਾਂ ਲੰਮੀਆਂ ਕੀਤੀਆਂ। ਗੁਰਬਾਣੀ ਜਿਹੜੀ ਹੈ ਉਹ ਉਮਰ ਲੰਮੀ ਹੋਣ ਨਾਲੋਂ ਜੀਵਨ ਚੰਗਾ ਹੋਣਾ ਜਿਹੜਾ ਉਹ ਜ਼ਿਆਦਾ ਵੱਡਾ ਮੰਨਿਆ ਗਿਆ ਕਿ ਉਮਰ ਜਿਹੜੀ ਹੈ ਉਹ ਕੰਡੇ ਦੀ ਵੀ ਲੰਮੀ ਹੁੰਦੀ ਹੈ। ਮੈਨੂੰ ਵੀ ਕਿਸੇ ਕਵਿਤਾ ਦੀਆਂ ਲਾਈਨਾਂ ਜਿਹੜੀਆਂ ਚੇਤੇ ਆ ਰਹੀਆਂ ਨੇ, ਗੁਲ ਤੇ ਖਾਰ ਪੈਦਾਇਸ਼ ਇੱਕ ਥਾਂ ਇੱਕ ਬਾਗ ਦੇ ਦੋਨੋਂ ਜਿਹੜੇ ਨੇ ਉਹ ਇੱਕੋ ਬਾਗ ਦੇ ਵਿੱਚ ਗੁਲ ਫੁੱਲ ਅਤੇ ਕੰਡਾ ਉੱਥੇ ਪੈਦਾ ਹੁੰਦੇ ਨੇ। ਇੱਕ ਸ਼ਬ ਉਮਰ ਗੁਲਾਂ ਦੀ ਔੜਕ ਪਰ ਖਾਰ ਰਹੇ ਨਿਤ ਉਵੇਂ, ਕਿ ਜਿਹੜੀ ਫੁੱਲ ਦੀ ਉਮਰ ਇੱਕ ਰਾਤ ਦੀ ਹੈ, ਕੰਡਾ ਜਿਹੜਾ ਜਿੰਨਾ ਪੁਰਾਣਾ ਹੁੰਦਾ ਜਾਂਦਾ ਉਨਾ ਹੋਰ ਸਖਤ ਹੁੰਦਾ ਜਾਂਦਾ। ਅਤੇ ਕਹਿੰਦੇ ਨੇ ਕਿ ਥੋੜ੍ਹਾ ਰਹਿਣ ਕਬੂਲ ਪਿਆਰੇ ਪਰ ਤੂੰ ਖਾਰ ਨਾ ਹੋਵੇਂ, ਕਿ ਜੀਵਨ ਭਾਵੇਂ ਥੋੜ੍ਹਾ ਹੋਵੇ ਲੇਕਿਨ ਚੰਗਾ ਹੋਵੇ। ਗੁਰਬਾਣੀ ਸਾਨੂੰ ਇਹ ਦੱਸਦੀ ਹੈ ਕੰਡਾ ਬਣ ਕੇ ਚੁਭਣਾ ਲੰਮੀ ਉਮਰ ਤੇਰੀ ਕੋਈ ਲਾਭ ਦੀ ਨਹੀਂ ਹੈ। ਇੱਥੇ ਸਾਨੂੰ ਗੁਰੂ ਸਾਹਿਬ ਨੇ ਜਿੱਥੇ ਸੰਜਮ ਦੇ ਵਿੱਚ ਰਹਿਣਾ ਜਿਹੜਾ ਹੈ ਨਾ, ਸਭ ਤੋਂ ਵੱਡਾ ਵਰਤ ਇਹ ਦੱਸਿਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਸੰਜਮ ਦੇ ਵਿੱਚ ਰਹਿ ਸਕਦੇ ਹਾਂ। ਪਰ ਇੱਕ ਦਿਨ ਅਗਰ ਅਸੀਂ ਅੰਨ ਦਾ ਤਿਆਗ ਕਰਕੇ ਜਾਂ ਪਾਣੀ ਦਾ ਤਿਆਗ ਕਰਕੇ ਅਸੀਂ ਇਹ ਸਮਝੀਏ ਕਿ ਸਾਡਾ ਇਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਖੁਸ਼ ਹੋ ਜਾਏਗਾ ਜਾਂ ਸਾਡੇ ਕਿਸੇ ਰਿਸ਼ਤੇਦਾਰ ਦੀ ਜਾਂ ਸਾਡੇ ਘਰ ਵਾਲੇ ਦੀ ਉਮਰ ਲੰਮੀ ਹੋ ਜਾਏਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੇ ਅੰਦਰ ਕੋਈ ਸਿਆਣਪ ਹੈ। ਰਵਿੰਦਰ ਸਿੰਘ ਜੀ, ਅਸੀਂ ਇੱਥੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਇਹ ਵੀ ਸਮਝਣ ਦਾ ਪ੍ਰਯਤਨ ਕਰਨਾ ਹੈ ਕਿ ਪਰਮਾਤਮਾ ਨੇ ਸਾਨੂੰ ਇਹ ਰਸਤਾ ਦੱਸਿਆ ਕਿ ਨਾਮ ਦੇ ਨਾਲ ਜੁੜ ਕੇ, ਗੁਰਬਾਣੀ ਦੇ ਨਾਲ, ਗੁਰੂ ਸਿਧਾਂਤ ਦੇ ਨਾਲ ਜੁੜ ਕੇ ਅਸੀਂ ਆਪਣਾ ਜੀਵਨ ਚੰਗਾ ਬਣਾ ਸਕਦੇ ਹਾਂ, ਅਸੀਂ ਸੁਖੀ ਹੋ ਸਕਦੇ ਹਾਂ। ਪਰ ਜਿਹੜੇ ਰਿਸ਼ਤੇ ਨਾਤੇ ਨੇ ਸਮਾਜ ਦੇ ਵਿੱਚ, ਅਸੀਂ ਭਾਵੇਂ ਪਤੀ ਪਤਨੀ ਦਾ ਰਿਸ਼ਤਾ ਕਹਿ ਲਈਏ, ਪਿਓ ਪੁੱਤਰ ਦਾ ਰਿਸ਼ਤਾ ਕਹਿ ਲਈਏ, ਮਾਂ ਧੀ ਦਾ ਰਿਸ਼ਤਾ ਕਹਿ ਲਈਏ, ਭੈਣ ਭਰਾ ਦਾ ਰਿਸ਼ਤਾ ਕਹਿ ਲਈਏ, ਇਹ ਰਿਸ਼ਤੇ ਜਿਹੜੇ ਨੇ ਇਹ ਕਿੱਦਾਂ ਦੇ ਰਿਸ਼ਤੇ ਨੇ ਕਿ ਇਹਨਾਂ ਰਿਸ਼ਤਿਆਂ ਕਰਕੇ ਸਾਡਾ ਜਨਮ ਹੋਇਆ ਸੰਸਾਰ ਦੇ ਵਿੱਚ, ਅਸੀਂ ਇਹ ਰਿਸ਼ਤੇ ਨਿਭਾਉਣ ਲਈ ਆਏ ਹਾਂ, ਜਾਂ ਫਿਰ ਇਸ ਤੋਂ ਉੱਤੇ ਗੁਰਬਾਣੀ ਸਾਨੂੰ ਕੁਛ ਕਹਿ ਰਹੀ ਹੈ, ਕੁਛ ਸੁਨੇਹਾ ਦੇ ਰਹੀ ਹੈ। ਗੁਰਬਾਣੀ ਗੁਰੂ ਕਹਿ ਰਹੇ ਨੇ ਪੂਰਬ ਜਨਮ ਕੇ ਮਿਲੇ ਸੰਜੋਗੀ, ਤੇ ਸੰਜੋਗ ਅਸੀਂ ਦੇਖਣਾ ਕਿ ਸਾਡਾ ਸੰਜੋਗੀ ਜਿਹੜਾ ਸਾਡਾ ਸੰਜੋਗੀ ਹੈ ਕਿ ਕੀ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੁਆਰਾ ਕਰੇ ਮਨਮੁੱਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਦੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਏ ਨਿਬੰਧ, ਜਿਸ ਚਿਰ ਪਹਿਨਣ ਖਾਵਣੇ ਤੇ ਚਿਰ ਰੱਖਣ ਗੰਢ, ਜਿਤ ਦਿਨ ਕਿਸ ਨਾ ਹੋਈ ਤਿਸ ਦਿਨ ਬੋਲਣ ਗੰਢ। ਕਿ ਤੁਸੀਂ ਦੇਖਣਾ ਕਿ ਤੁਸੀਂ ਜਿਹੜੇ ਪਰਿਵਾਰ ਦੇ ਵਿੱਚ ਜੁੜੇ ਹੋ, ਰਿਸ਼ਤੇਦਾਰੀ 'ਚ ਜੁੜੇ ਹੋ, ਸੰਸਾਰ 'ਚ ਜੁੜੇ ਹੋ, ਕੇਵਲ ਉਹ ਤੁਹਾਡੇ ਤਨ ਤੱਕ ਅਤੇ ਤੁਹਾਡੇ ਜਿਹੜੇ ਦ੍ਰਿਸ਼ਟਮਾਨ ਧਨ ਤੱਕ ਸੀਮਿਤਤਾ ਨੇ, ਪਰ ਜਿਹੜਾ ਸਵਾਸਾਂ ਦਾ ਧਨ ਹੈ ਉਹਨੂੰ ਅਸੀਂ ਭੁੱਲ ਚੁੱਕੇ ਹਾਂ। ਫਿਰ ਬਾਣੀ ਗੁਰੂ ਕਹੇ ਵੀ ਹੁਣ ਦੂਸਰਾ ਰਿਸ਼ਤਾ ਦੇਖੋ, ਦੂਸਰੀ ਪ੍ਰੀਤ ਦੇਖੋ, ਤੇ ਫਿਰ ਬਾਣੀ ਕਰੇ ਗੁਰਮੁਖ ਸਿਉਂ ਕਰ ਦੋਸਤੀ, ਸਤਿਗੁਰ ਸਿਉਂ ਲਾਏ ਚਿੱਤ, ਜਨਮ ਮਰਨ ਕਾ ਭਰਮ ਕੱਟਿਆ ਤਾਂ ਸੁੱਖ ਹੋਈ ਨਿਤ। ਕਿ ਜੇ ਗੁਰਮੁਖਾਂ ਦੇ ਨਾਲ ਰਹੋਗੇ, ਜਿਹੜੇ 1430 ਅੰਗਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਹਾਜ਼ਰ ਨਾਜ਼ਰ ਬੈਠੇ, ਅਤੇ ਉਹ ਤੁਹਾਨੂੰ ਆਪ ਮਾਲਕ ਨਾਲ ਜੁੜੇ ਅਤੇ ਤੁਹਾਨੂੰ ਮਾਲਕ ਨਾਲ ਜੋੜ ਦੇਣਗੇ, ਅਤੇ ਜਿਹੜਾ ਵਿਚਾਰਾਂ ਦੇ ਵਿੱਚ, ਦੁਬਧਾ ਵਿੱਚ, ਸੰਸਿਆਂ 'ਚ, ਫਿਕਰਾਂ 'ਚ ਤੁਹਾਡਾ ਮਨ ਪਿਆ ਉਹਨੂੰ ਕੱਢ ਲੈਣਗੇ। ਅਤੇ ਕੱਢਣ ਦਾ ਸੌਖਾ ਤਰੀਕਾ ਗੁਰੂ ਸਾਹਿਬ ਕਹਿੰਦੇ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਕਿ ਉਹ ਗੁਣ ਗਾ ਕੇ ਪ੍ਰਭੂ ਪਰਮਾਤਮਾ ਹਰੀ ਨੂੰ, ਕੋਈ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਅਤੇ ਉਹਨੂੰ ਖੁਸ਼ ਕਰਨ ਦੇ ਚੱਕਰ 'ਚ ਲੱਗੇ ਹਾਂ ਕਿ ਪਤਾ ਨਹੀਂ ਅੰਨ ਛੱਡ ਕੇ ਅਸੀਂ ਉਹਨੂੰ ਖੁਸ਼ ਕਰ ਲਾਂਗੇ। ਪਰ ਬਾਣੀ ਗੁਰੂ ਕਹਿ ਰਹੇ ਵੀ ਤੇਰੇ ਤਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਜਿਹੜਾ ਪਰਿਪੂਰਨ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਨੇ ਤੈਨੂੰ ਸਵਾਸਾਂ ਦਾ ਧਨ ਦਿੱਤਾ, ਉਹ ਧਨ ਦੇ ਕੇ ਨਾਮ ਦਾ ਧਨ ਪ੍ਰਾਪਤ ਕਰਦਾ, ਅਤੇ ਨਾਮ ਕੋਈ ਸੰਤ ਸਾਧੂ ਗੁਰਮੁਖ ਬ੍ਰਹਮ ਗਿਆਨੀ ਨਹੀਂ ਦੇ ਸਕਦਾ। ਉਹ ਬਾਣੀ ਗੁਰੂ ਨੇ ਹੁਕਮ ਕੀਤਾ ਨੌ ਨੇ ਦਾ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ, ਹੁਣ ਅੰਦਰ ਨਾਮ ਰੱਖਿਆ ਅਤੇ ਅਸੀਂ ਉਹਨੂੰ ਲੱਭ ਰਹੇ ਬਾਹਰ, ਇਹ ਸਭ ਤੋਂ ਵੱਡਾ ਜਿਹੜਾ ਸਾਡਾ ਭੁਲੇਖਾ ਦੁੱਖ ਦਾ ਕਾਰਨ। ਹੁਣ ਅਸੀਂ ਭੁਲੇਖੇ ਦੇ ਵਿੱਚ ਤੁਰੇ ਫਿਰਦੇ ਹਾਂ। ਮੈਂ ਜਸਵਿੰਦਰ ਸਿੰਘ ਜੀ ਇੱਥੇ ਜ਼ਰੂਰ ਇਹ ਗੱਲ ਜਿਹੜੀ ਇੱਥੇ ਮੈਂ ਤੁਹਾਡਾ ਜਿਹੜਾ ਧਿਆਨ ਇਸ ਗੱਲ ਵੱਲ ਜ਼ਰੂਰ ਦਵਾਉਣਾ ਚਾਹਾਂਗਾ ਕਿ ਆਹ ਵਰਤ ਜਿਹੜੇ ਨੇ ਨਾ, ਜਿੰਨੇ ਵੀ ਵਰਤ ਨੇ ਨਾ ਸਨਾਤਨ ਧਰਮ ਦੇ ਅੰਦਰ, ਸਿੱਖ ਧਰਮ ਦੇ ਵਿੱਚ, ਤਾਂ ਅਸੀਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਇਹ ਗੱਲ ਨੂੰ ਖੋਲ੍ਹ ਲਿਆ ਕਿ ਵਰਤ ਦਾ ਅਤੇ ਸਿੱਖ ਦਾ ਆਪਸ ਦੇ ਵਿੱਚ ਕੋਈ ਸੰਬੰਧ ਹੀ ਨਹੀਂ ਹੈ। ਜੇਕਰ ਕੋਈ ਸਿੱਖ ਵਰਤ ਰੱਖ ਰਿਹਾ ਤਾਂ ਇਹਦਾ ਮਤਲਬ ਹੈ ਕਿ ਗੁਰੂ ਦਾ ਸਿੱਖ ਨਹੀਂ ਹੈ ਉਹ, ਕਿਉਂਕਿ ਸਿੱਖ ਤਾਂ ਹੀ ਹੈ ਨਾ ਜੇ ਗੁਰੂ ਤੋਂ ਗੁਰੂ ਦੀ ਸਿੱਖਿਆ ਧਾਰਨ ਕਰੇ, ਸਿੱਖੀ ਸਿੱਖਿਆ ਗੁਰ ਵਿਚਾਰ, ਜੇ ਉਹ ਸਿੱਖਿਆ ਨਹੀਂ ਲੈ ਰਿਹਾ ਤਾਂ ਮਤਲਬ ਸਿੱਖ ਨਹੀਂ ਹੈ। ਪਰ ਇੱਥੇ ਜਿਹੜੀ ਚੀਜ਼ ਮੈਂ ਸਮਝਣ ਦੀ ਕੋਸ਼ਿਸ਼ ਜਾਂ ਸਮਝਾਉਣ ਦੀ ਸੰਗਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਕਿਤੇ ਨਾ ਕਿਤੇ ਇਹ ਗੁਲਾਮੀ ਦੀ ਨਿਸ਼ਾਨੀ ਹੈ ਵਰਤ, ਕਿਉਂਕਿ ਇੱਕ ਵੀ ਵਰਤ ਐਸਾ ਨਹੀਂ ਹੈ ਜਿਹੜਾ ਬੰਦੇ ਨੂੰ ਰੱਖਣ ਲਈ ਕਿਹਾ ਗਿਆ ਹੋਵੇ, ਸਾਰੇ ਵਰਤ ਔਰਤ ਰੱਖ ਰਹੀਆਂ ਨੇ। ਇਹਦੇ 'ਤੇ ਥੋੜ੍ਹਾ ਜਿਹਾ ਚਾਨਣ ਪਾਓ ਕਿ ਇਹ ਵਰਤ ਔਰਤ ਹੀ ਕਿਉਂ ਰੱਖ ਰਹੀ ਹੈ। ਸਨਾਤਨ ਮਤ ਦੇ ਜੇ ਅਸੀਂ ਇੱਕ ਇੱਕ ਬ੍ਰਾਹਮਣਵਾਦੀ ਸੋਚ ਕਹਿ ਲਈਏ ਜਾਂ ਮਨੁਸਮ੍ਰਿਤੀ ਨੂੰ ਲੈ ਲਈਏ,
ਜਾਂ ਕੋਈ ਵੀ ਐਸੀ ਵਿਚਾਰਧਾਰਾ ਨੂੰ ਲੈ ਲਈਏ ਜੋ ਕਿ ਉਹਨਾਂ ਸਮਿਆਂ ਦੀ ਤੋਂ ਚੱਲ ਕੇ ਅੱਜ ਤੱਕ ਚੱਲੀ ਆ ਰਹੀ ਹੈ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਪੁਰਸ਼ ਪ੍ਰਧਾਨ ਸਮਾਜ ਹੈ, ਔਰ ਉਹ ਪੁਰਸ਼ ਪ੍ਰਧਾਨ ਸਮਾਜ ਕਦੇ ਇਸਤਰੀਆਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਨਹੀਂ ਜਾਣ ਦਿੰਦੇ, ਕਦੇ ਇਸਤਰੀਆਂ ਨੂੰ ਕਿਸੇ ਹੋਰ ਕਾਰਜ ਕਰਕੇ ਉਹਨਾਂ ਨੂੰ ਧਾਰਮਿਕ ਅਕੀਦਿਆਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਹੈ, ਔਰ ਉਹ ਸਾਰੀਆਂ ਚੀਜ਼ਾਂ ਨੂੰ ਲੈਣ ਕਰਕੇ ਇੱਕ ਇਸ ਤਰ੍ਹਾਂ ਦਾ ਸਮਾਜ ਬਣਾਇਆ ਗਿਆ ਜਿਹਦੇ ਵਿੱਚ ਇਸਤਰੀ ਹਮੇਸ਼ਾ ਪ੍ਰਤਾੜਿਤ ਕੀਤੀ ਗਈ। ਪਰ ਜੇ ਅਸੀਂ ਗੁਰੂ ਸਾਹਿਬਾਨ ਦੇ ਘਰ ਦੀ ਗੱਲ ਕਰੀਏ ਤਾਂ ਗੁਰੂ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਵਿਤਕਰਾ ਨਹੀਂ ਹੈ ਇੱਕ ਪੁਰਸ਼ ਅਤੇ ਇਸਤਰੀ ਦੇ ਵਿੱਚ। ਪਰ ਸਨਾਤਨ ਮਤ ਦੇ ਵਿੱਚ ਜਿੰਨੇ ਵੀ ਅਕੀਦੇ ਨੇ, ਭਾਵੇਂ ਤੁਸੀਂ ਵਰਤਾਂ ਦੀ ਗੱਲ ਕਰ ਲਓ, ਭਾਵੇਂ ਧਾਰਮਿਕ ਸਥਾਨਾਂ ਦੀ ਗੱਲ ਕਰ ਲਓ, ਭਾਵੇਂ ਵੇਦਾਂ ਸ਼ਾਸਤਰਾਂ ਨੂੰ ਲਿਖਣ ਵਾਲੇ ਰਚੇਤਿਆਂ ਦੀ ਗੱਲ ਕਰ ਲਓ, ਉਹ ਸਾਰੇ ਪੁਰਸ਼ ਪ੍ਰਧਾਨ ਨੇ। ਔਰ ਇਸ ਕਰਕੇ ਕਿਤੇ ਵੀ ਇੱਕ ਇਸਤਰੀ ਦੀ ਆਵਾਜ਼ ਉੱਭਰ ਕੇ ਸਾਡੇ ਸਾਹਮਣੇ ਨਹੀਂ ਆਈ। ਪਰ ਉਹਨਾਂ ਨੇ ਜਦੋਂ ਇੱਕ ਸਮਾਜ ਸਿਰਜਿਆ ਜਾਂਦਾ ਔਰ ਉਹਨੂੰ ਸਿਰਜਣ ਵਾਲੇ ਪੁਰਸ਼ ਨੇ, ਤਾਂ ਉਹ ਹਮੇਸ਼ਾ ਬਾਇਸ ਸਮਾਜ ਰਹੇਗਾ, ਕਿਉਂਕਿ ਉਸ ਸਮਾਜ ਦੇ ਵਿੱਚ ਇੱਕ ਪ੍ਰਧਾਨਗੀ ਦਿੱਤੀ ਗਈ। ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ ਅਤੇ ਗੁਰੂ ਸਾਹਿਬ ਜੀ ਨੇ ਖੰਡਾ ਪਾਇਆ, ਪਰ ਉੱਥੇ ਪਤਾਸੇ ਵੀ ਪਾਏ ਗਏ, ਔਰ ਬਕਾਇਦਾ ਇਸਤਰੀ ਨੇ ਪਤਾਸੇ ਪਾਏ। ਕਿਉਂ? ਕਿਉਂਕਿ ਇੱਕ ਵੀਰ ਰਸ ਹੈ ਪੁਰਸ਼ ਵਾਲਾ ਅਤੇ ਇੱਕ ਪ੍ਰੇਮ ਰਸ ਹੈ ਇਸਤਰੀ ਵਾਲਾ, ਦੋਨਾਂ ਦੇ ਨਾਲ ਖਾਲਸੇ ਪੰਥ ਦੀ ਸਿਰਜਣਾ ਹੋਈ ਹੈ ਅਤੇ ਇਹਦੇ ਵਿੱਚ ਕੋਈ ਵਿਤਕਰਾ ਨਹੀਂ ਹੈ। ਕਹਿਣ ਤੋਂ ਭਾਵ ਹੈ ਸੰਗਤ ਜੀ, ਇਹ ਹੁਣ ਅਸੀਂ ਸੋਚਣਾ ਹੈ ਕਿ ਸਾਨੂੰ ਧੰਨ ਗੁਰੂ ਨਾਨਕ ਦੇਵ ਸਮਾਜ ਨੇ ਇਸ ਵਿਤਕਰੇ ਤੋਂ, ਇਸ ਗੁਲਾਮੀ ਤੋਂ, ਖਾਸ ਤੌਰ 'ਤੇ ਜਿਹੜੀਆਂ ਬੀਬੀਆਂ ਇਹ ਕਰਵਾ ਚੌਥ ਵਰਤ ਰੱਖ ਰਹੀਆਂ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਖਾਸ ਤੌਰ 'ਤੇ ਇਹ ਬੇਨਤੀ ਹੈ ਕਿ ਇਹ ਜਿਹੜੀ ਗੁਲਾਮੀ ਦੀ ਨਿਸ਼ਾਨੀ ਇੱਕ ਸਨਾਤਨ ਧਰਮ ਦੇ ਕੰਸੈਪਟ ਦੇ ਵਿੱਚ ਸੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਗੁਲਾਮੀ ਨੂੰ ਖਤਮ ਕੀਤਾ। ਹੁਣ ਇਹ ਮਰਜ਼ੀ ਤੁਹਾਡੀ ਹੈ ਕਿ ਤੁਸੀਂ ਗੁਲਾਮ ਬਣ ਕੇ ਉਹਨਾਂ ਰਸਮਾਂ ਦੇ ਵਿੱਚ, ਉਹਨਾਂ ਰੀਤੀਆਂ ਦੇ ਵਿੱਚ ਆਪਣੇ ਆਪ ਨੂੰ ਉਤਾਰਨਾ, ਜਾਂ ਫਿਰ ਮਾਤਾ ਭਾਗ ਕੌਰ ਵਰਗਾ ਜੀਵਨ ਬਤੀਤ ਕਰਨਾ, ਗੁਰੂ ਦੀਆਂ ਲਾਡਲੀਆਂ ਧੀਆਂ ਪੁੱਤਰੀਆਂ ਬਣ ਕੇ ਆਪਣਾ ਜੀਵਨ ਬਤੀਤ ਕਰਨਾ, ਇੱਕੋ ਰੁਤਬਾ ਗੁਰੂ ਦੇ ਦਰ 'ਤੇ ਸੰਗਤ ਰੂਪ ਦੇ ਵਿੱਚ ਇੱਕ ਪਾਸੇ ਮਰਦ ਬੈਠਦੇ ਨੇ ਇੱਕ ਪਾਸੇ ਔਰਤਾਂ ਬੈਠਦੀਆਂ ਨੇ, ਇਹੋ ਜਿਹਾ ਰੁਤਬਾ ਤੁਸੀਂ ਹਾਸਲ ਕਰਨਾ ਜਾਂ ਫਿਰ ਇਹੋ ਜਿਹਾ ਗੁਲਾਮੀ ਭਰਿਆ ਜੀਵਨ ਬਤੀਤ ਕਰਨਾ, ਇਹ ਮਰਜ਼ੀ ਜਿਹੜੀ ਹੈ ਇਹ ਤੁਹਾਡੀ ਹੈ। ਕਿਉਂਕਿ ਜੇਕਰ ਤੁਸੀਂ ਇਹੋ ਜਿਹੇ ਕਰਮ ਕਾਂਡਾਂ ਦੇ ਵਿੱਚ ਆਪਣੇ ਆਪ ਨੂੰ ਉਤਾਰ ਲਿਆ, ਉਲਝਾ ਲਿਆ, ਗਲਤਾਨ ਕਰ ਲਿਆ, ਤਾਂ ਫਿਰ ਗੁਰੂ ਦੀ ਖੁਸ਼ੀ ਨਹੀਂ ਮਿਲ ਸਕਦੀ। ਗੁਰੂ ਤਾਂ ਆਵਾਜ਼ਾਂ ਦੇ ਰਿਹਾ, ਗੁਰੂ ਤਾਂ ਵਾਰ ਵਾਰ ਸੁਨੇਹਾ ਦੇ ਰਿਹਾ, ਆਓ ਅਸੀਂ ਗੁਰੂ ਦੇ ਸੁਨੇਹੇ ਨੂੰ, ਗੁਰੂ ਦੇ ਪਿਆਰ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਵਚਾਈਏ, ਅਤੇ ਇਹ ਗੱਲ ਵਾਰ ਵਾਰ ਅਸੀਂ ਆਪਣੇ ਅੰਦਰ ਟਿਕਾਈਏ, ਦ੍ਰਿੜ ਕਰੀਏ। ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ, ਵੀ ਉਹਦਾ ਕੋਈ ਜੀਵਨ ਨਹੀਂ ਹੈ, ਨਾ ਉਸਨੂੰ ਸੁਹਾਗਣ ਕਿਹਾ ਜਾ ਸਕਦਾ, ਨਾ ਉਹਨੂੰ ਵਿਧਵਾ ਕਿਹਾ ਜਾ ਸਕਦਾ, ਅਤੇ ਜੋ ਅੰਨ ਛੱਡਦੇ ਉਹ ਪਖੰਡ ਕਰ ਰਿਹਾ ਕਿ ਅੰਨੇ ਬਿਨਾਂ ਨਾ ਹੋਏ ਸੁਕਾਲ, ਕਿ ਪਰਮਾਤਮਾ ਇਹ ਸਿਸਟਮ ਬਣਾਇਆ ਅੰਨ ਤੋਂ ਬਿਨਾਂ ਸਾਡਾ ਭਲਾ ਹੋ ਹੀ ਨਹੀਂ ਸਕਦਾ, ਇਸ ਲਈ ਅੰਨ ਨੂੰ ਤਿਆਗਣਾ ਇਹ ਕੋਈ ਕੰਸੈਪਟ ਨਹੀਂ ਹੈ ਸਿੱਖ ਧਰਮ ਦੇ ਵਿੱਚ, ਅਤੇ ਇੱਦਾਂ ਕਦੇ ਵੀ ਪਰਮਾਤਮਾ ਦੀ ਖੁਸ਼ੀ ਨਹੀਂ ਮਿਲਦੀ। ਪਰਮਾਤਮਾ ਦਾ ਪਿਆਰ ਉਸਦੀ ਖੁਸ਼ੀ ਉਸਦੇ ਸਿਮਰਨ ਦੇ ਨਾਲ, ਉਸਦੇ ਨਾਮ ਨੂੰ ਜਪਣ ਦੇ ਨਾਲ ਮਿਲਦੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ, ਵਰਤ ਦਾ ਸਿੱਖ ਧਰਮ ਦੇ ਵਿੱਚ ਕੋਈ ਮਹੱਤਵ ਕੋਈ ਥਾਂ ਨਹੀਂ ਹੈ। ਸਾਡੇ ਨਾਲ ਜੁੜੇ ਹੋਏ ਸਨ ਵੀਰ ਰਵਿੰਦਰ ਸਿੰਘ ਜੀ ਔਰ ਵੀਰ ਜਸਵਿੰਦਰ ਸਿੰਘ ਜੀ, ਅਸੀਂ ਬਹੁਤ ਰਿਣੀ ਹਾਂ, ਧੰਨਵਾਦੀ ਅਕਾਲ ਚੈਨਲ ਦੀ ਸਾਰੀ ਟੀਮ, ਆਪ ਸਾਰਿਆਂ ਦਾ। ਗੁਰੂ ਸਾਹਿਬ ਕਿਰਪਾ ਕਰਨ। ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਅਕਾਲ ਚੈਨਲ, ਫਿਰ ਮਿਲਾਂਗੇ ਇੱਕ ਨਵੇਂ ਪ੍ਰੋਗਰਾਮ ਦੇ ਨਾਲ, ਤਦ ਤੱਕ ਸਾਨੂੰ ਦਿਓ ਇਜਾਜ਼ਤ, ਕਰੋ ਕਿਰਪਾ ਕਰਕੇ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।